वाला कितने क्लिक करना है चैनल ते हैगी का चढ़ा थल्ले प्ले वैसे मैं रिकॉर्डिंग करना मैं कि तू देखने पैंदी है फिर ਇੱਥੇ ਜਾਣਾ ਇੱਥੇ जाना है गो लाइव गो लाइव पे क्लिक करना है स्लो आ रहा नहीं फिर न्यू स्ट्रीम करनी है मैं पहली दफ़ा की थी भाई न्यू स्ट्रीम आ गया ਇੱਥੇ ਤੂੰ ਆਪਣਾ ਟਾਈਟਲ मैथ चैप्टर 11 11th क्लास ठीक है अगे हूँ दस ਥੱਲੇ ਕਰ ਹਾਂ किन्नू ਇਹਨੂੰ ਕਰ ਲਾ ਇਹਨੂੰ ਕਰ ਲਾ ਇਹਨੂੰ ਕਰ ਇੱਧਰ ਨੂੰ ਕਰ ਇਹਨੂੰ किन्नू करा ਅਰੇ ਇੱਥੇ ਹੁਣ ਤੂੰ ਆਪਣਾ ਥੰਬਨੇਲ ਅਪਲੋਡ ਕਰਨਾ अच्छा थंबनेल भी बनाओ फिर ਉਹ ਤਾਂ ਰਹਿਣ ਦੇਣਾ ਹੁਣ ਤੇ ਨਹੀਂ ਹੈਗਾ ਤੇ अपलोड ਕਰ ਸਕਣਾ ਤੂੰ ठीक है फिर ਥੱਲੇ ਆ ਫਿਰ ਉਹ ਹੀ yes it is made for kids it is not made for kid okay ਹੈ ਹੁਣ ਦੇਖ ਹੁਣ ਥੱਲੇ ਆ ਇੱਥੇ ਜਾ क्रिएट स्ट्रीम ते ਹਾਂ ਹੁਣ ਦੇ ਨਾ ਹੁਣ ਇੱਥੇ ਆ ਇਹ ਕਾਪੀ ਕਰ कॉपी कर ली ओके हो गया चल यू OBS चुन OBS च हो गए OBS चुन ਲੈਕਚਰ ਮੇਰਾ ਇੱਥੇ ਪਹਿਲਾਂ ਐਡ ਕਰਾਂ ਜਿਹੜਾ ਹੁਣ ਜਰਾ ਨਾ ਆਹੋ ਆਹੋ ਇੱਥੋਂ ਕਰਾਂ ਨਹੀਂ ਉਰੇ ਹੋ ਸੋਰਸ ਇੱਥੋਂ ਮੀਡੀਆ ਸੋਰਸ ਆਹੋ ਮੀਡੀਆ ਸੋਰਸ ਤੋਂ ਬਾਅਦ ਵੀਡੀਓ ਲੈ ਆਵਾਂਗਾ ਟਾਈਟਲ ਕੁਛ ਵੀ ਨਾ ਵੀ ਰੱਖ ਲਿਆ ਇੱਥੋਂ ਬਰੋਜ਼ ਕਰਨਾ ਹੈ ਬਰੋਜ਼ ਕਰਨ ਤੋਂ ਬਾਅਦ ਜਿੱਥੇ ਸੇ ਕੀ ਕਰ ਦੇਣਾ ਇੱਥੇ ਕੀਤੀ ਹੈ ਇਹਦੇ ਜਿਵੇਂ ਮੇਰੇ ਖਿਆਲ ਦੀ OBS ਦੀ ਸਾਰੀ ਵੀਡੀਓ ਇੰਨੀ ਦੇਰ ਦੀ ਹੈ 34 ਮਿੰਟਾਂ ਦੀ ਹੈ ओपन कर दिता लूप कर दा हाँ लूप कर दे फिर इधर आ ओके करा ओके कर थल्ले ठीक है ओके थल्ले ओके है ओके कर दिता इन्हू सेट कर ला हुण हाँ इन्हू सेट कर ला सेट हो गई आहो हुण हुण इत्थे आ सेटिंग च आए स्ट्रीम च आए इत्थे कॉपी कर इन्हू डिलीट करके इन्हू डिलीट करके पेस्ट कर दा हाँ कंट्रोल V करता ऊपर जा थोड़ा जा इन्हू थल्ले लै गया इत्थे ओके कर दे अप्लाई कर अप्लाई ओके ओके आहो हुण दे वो आई नहीं वीडियो सामने आ गई है ਉਹ ਹੀ ਹੈ ਮੇਰੇ ਖਿਆਲ ਵੀਡੀਓ ਹੋਈ ਆ ਇੱਧਰ ਆ ਇੱਥੇ ਵੀਡੀਓ ਕਿਉਂ ਸਾਡੀ ਇਸ ਤਰ੍ਹਾਂ ਦਾ ਰਿਕਾਰਡ ਹੋਈ ਹੈ ਤੇਰੀ ਰੁਕ ਕੇ ਹੋਈ ਚੱਲ ਇੱਥੇ ਆ ਸੀਨ 2 ਕਰ ਉਹ ਕਿੱਥੇ ਇੰਟਰੋ ਵਾਲਾ ਕਰਦਾ
ਫਾਰ ਐਗਜ਼ਾਮਪਲ ਚੱਲ ਹੁਣ ਜਾਣ ਦੇ ਉੱਧਰ, ਜਾਣ ਦੇ ਉੱਤੇ ਜਾਣ ਦੇ, ਕਿੱਥੇ ਹੁਣ ਵਾਲਾ ਜਿਹੜਾ ਐਡ ਕੀਤਾ, ਕਿਹੜਾ ਹੁਣ ਵਾਲਾ ਐਡ ਕੀਤਾ? ਇਹ ਤੋਂ ਸੀਨ ਚੇਂਜ ਕਰ, ਜਿਹੜਾ ਜਿੱਥੇ ਹੁਣ ਐਡ ਕੀਤੀ ਹੈ ਉੱਤੇ ਕਰ, ਇਹ ਵਾਲੀ ਹੁਣ ਜਿਹੜੀ ਐਡ ਕੀਤੀ ਹੈ ਇਹੋ ਹੀ ਹੋਣਾ ਇਹੀ ਆ, ਇਹੀ ਆ, ਇਹੀ ਆ। ਇੱਥੇ ਹੁਣ ਕਰ ਸਟਾਰਟ ਸਟ੍ਰੀਮਿੰਗ, ਖਲੋ ਜਾ ਪਹਿਲਾਂ ਦੀ ਵੀਡੀਓ ਆਡੀਓ ਚੈੱਕ ਕਰ ਲਾ, ਸਾਈਡ ਤੇ ਕਰ, ਹੁੰਦਾ ਨਹੀਂ ਹੋਏ ਨਾ, ਕਿੱਥੇ ਗਿਆ ਇਸ? ਚੱਲ ਇਹਨੂੰ ਥੱਲੇ ਕਰ, ਚੈੱਕ ਕਰ ਡੈਸਕਟਾਪ ਆਡੀਓ ਆਫ ਕਰ ਦੇ ਤਾਂ ਕਿ ਸਾਡੀਆਂ ਆਵਾਜ਼ਾਂ ਨਾ ਜਾਣ। ਕਿੱਥੇ ਡੈਸਕਟਾਪ ਆਡੀਓ? ਕਿਤੇ ਸਾਲਾ ਅੱਗੋਂ ਹਟਾ ਇਹਨੂੰ, ਬਸ ਕਰ, ਬੜੀ ਆ ਹੁਣ